ਸਤਿ ਸ਼੍ਰੀ ਅਕਾਲ ਦੋਸਤੋ, ਕਲਿਕ ਸਟਾਰਟ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਕਿ ਆਪਾਂ ਪੰਜਾਬ ਜੀਕੇ ਦੀ ਕੰਪਰੀਹੈਂਸਿਵ ਸੀਰੀਜ਼ ਕਰਾਂਗੇ, ਤਾਂ ਅੱਜ ਉਹਦੇ ਵਿੱਚ ਆਪਾਂ ਸਟਾਰਟ ਕਰਦੇ ਹਾਂ ਪੰਜਾਬ ਦੀ ਹਿਸਟਰੀ ਬਾਰੇ। ਅਤੇ ਸਟਾਰਟ ਕਰਦੇ ਹਾਂ ਐਂਸ਼ੀਅੰਟ ਹਿਸਟਰੀ ਤੋਂ ਕਿ ਪੰਜਾਬ ਐਂਸ਼ੀਅੰਟ ਹਿਸਟਰੀ ਵਿੱਚ ਪੰਜਾਬ ਦੀ ਕੀ ਪਲੇਸ ਸੀ ਅਤੇ ਉਰੇ ਕੀ ਇੰਪੋਰਟੈਂਟ ਚੀਜ਼ਾਂ ਹੋਈਆਂ। ਜੇ ਤੁਸੀਂ ਇਸ ਲੈਕਚਰ ਦੀ PDF ਲੈਣਾ ਚਾਹੁੰਦੇ ਹੋ ਤਾਂ ਸਾਡੇ ਟੈਲੀਗ੍ਰਾਮ ਚੈਨਲ ਤੋਂ ਲੈ ਸਕਦੇ ਹੋ। ਅਤੇ ਜੇ ਤੁਸੀਂ ਕੋਈ ਵੀ ਡਾਊਟ ਹੈ, ਤੁਹਾਨੂੰ ਕੋਈ ਵੀ ਕੁਐਰੀ ਪੁੱਛਣੀ ਹੈ ਤੁਸੀਂ, ਤਾਂ ਤੁਸੀਂ ਸਾਡੇ ਇੰਸਟਾਗ੍ਰਾਮ ਚੈਨਲ 'ਤੇ ਡਾਊਟ ਪੁੱਛ ਸਕਦੇ ਹੋ। ਹੁਣ ਸਟਾਰਟ ਕਰਦੇ ਹਾਂ ਪ੍ਰੀ ਹਿਸਟਰੀ ਤੋਂ, ਪੰਜਾਬ ਦੀ ਪ੍ਰੀ ਹਿਸਟਰੀ ਤੋਂ। ਤਾਂ ਸਭ ਤੋਂ ਪਹਿਲੀ ਇੰਪੋਰਟੈਂਟ ਚੀਜ਼ ਹੈ ਕਿ ਇਹ ਪ੍ਰੀ ਹਿਸਟਰੀ ਕੀ ਮਤਲਬ ਹੈ ਇਸ ਚੀਜ਼ ਦਾ। ਤਾਂ ਮੈਂ ਤੁਹਾਨੂੰ ਦੱਸੂੰਗਾ ਉਰੇ ਕਿ ਪ੍ਰੀ ਹਿਸਟਰੀ ਜੋ ਹੈ, ਪ੍ਰੀ ਹਿਸਟਰੀ ਦਾ ਮਤਲਬ ਹੈ ਕਿ ਜਦੋਂ ਤੱਕ ਹਿਊਮਨਸ ਨੇ ਮੈਟਲਸ ਨੂੰ ਯੂਜ਼ ਕਰਨਾ ਨਹੀਂ ਸ਼ੁਰੂ ਕੀਤਾ, ਜਦੋਂ ਤੱਕ ਹਿਊਮਨਸ ਸਿਰਫ ਸਟੋਨਸ ਨੂੰ ਯੂਜ਼ ਕਰਦੇ ਰਹੇ ਨੇ ਅਤੇ ਉਹਨਾਂ ਨੇ ਕੋਈ ਵੀ ਆਇਰਨ ਜਾਂ ਫਿਰ ਕਾਪਰ ਦੀ ਚੀਜ਼ ਯੂਜ਼ ਕਰਨੀ ਨਹੀਂ ਸ਼ੁਰੂ ਕੀਤੀ, ਤਾਂ ਉਦੋਂ ਤੱਕ ਆਪਾਂ ਕਿਸੇ ਵੀ ਸਟੇਟ ਬਾਰੇ ਕਹਿੰਦੇ ਹਾਂ ਕਿ ਉਹ ਹਲੇ ਉਸਦੀ ਪ੍ਰੀ ਹਿਸਟਰੀ ਚੱਲ ਰਹੀ ਹੈ। ਤਾਂ ਹੁਣ ਗੱਲ ਕਰਦੇ ਹਾਂ ਪ੍ਰੀ ਹਿਸਟਰੀ ਆਫ ਪੰਜਾਬ ਦੀ, ਤਾਂ ਉਹਦੇ ਵਿੱਚ 3 ਏਜਿਸ ਆਈਆਂ ਕਿਸੇ ਵੀ ਹੋਰ ਦੇਸ਼ ਦੀ ਤਰ੍ਹਾਂ, ਕਿਸੇ ਵੀ ਹੋਰ ਸਿਵਲਾਈਜੇਸ਼ਨ ਦੀ ਤਰ੍ਹਾਂ। ਤਾਂ ਸਭ ਤੋਂ ਪਹਿਲਾਂ ਏਜ ਹੁੰਦੀ ਹੈ ਕਿਸੇ ਵੀ ਪ੍ਰੀ ਹਿਸਟਰੀ ਵਿੱਚ ਪੈਲੀਓਲੀਥਿਕ ਏਜ, ਉਸ ਤੋਂ ਬਾਅਦ ਆਉਂਦੀ ਹੈ ਮੈਜ਼ੋਲੀਥਿਕ ਏਜ, ਐਂਡ 3rd ਨੰਬਰ 'ਤੇ ਆਉਂਦੀ ਹੈ, ਲਾਸਟ 'ਚ ਆਉਂਦੀ ਹੈ ਨਿਓਲੀਥਿਕ ਏਜ। ਤਾਂ ਜਿਹੜੀ ਪੈਲੀਓਲੀਥਿਕ ਏਜ ਹੈ, ਇਹਨੂੰ ਤੁਸੀਂ ਇੱਦਾਂ ਯਾਦ ਰੱਖ ਸਕਦੇ ਹੋ ਜਿਵੇਂ ਆਪਾਂ ਪੈਲੀਓ ਨੂੰ ਪਹਿਲੇ ਦੇ ਨਾਮ ਨਾਲ ਤੁਸੀਂ ਯਾਦ ਰੱਖ ਸਕਦੇ ਹੋ ਕਿ ਸਭ ਤੋਂ ਪਹਿਲੀ ਏਜ ਹੈ ਉਹ ਪੈਲੀਓਲੀਥਿਕ ਹੈ, ਉਸ ਤੋਂ ਬਾਅਦ ਮੀਜ਼ੋਲੀਥਿਕ, ਦੈਨ ਐਟ ਲਾਸਟ ਦੇਰ ਇਜ਼ ਨਿਓਲੀਥਿਕ। ਨਿਓ ਮੀਨਸ ਨਿਊ, ਨਵਾਂ, ਤਾਂ ਨਵੀਂ। ਅਤੇ ਲਿਥਿਕ ਦਾ ਮਤਲਬ ਹੁੰਦਾ ਰੌਕ, ਜਿਹੜੀ ਲਿਥਿਕ ਵਰਡ ਹੈ ਉਹਦਾ ਪੰਜਾਬੀ ਮਤਲਬ 'ਚ ਪੱਥਰ ਤੋਂ ਯੂਜ਼ ਕੀਤਾ ਜਾਂਦਾ ਹੈ। ਤਾਂ ਇਹਦਾ ਮਤਲਬ ਇਹ ਲਿਥਿਕ ਦਾ ਕੀ ਮਤਲਬ ਹੈ ਕਿ ਇਹ ਸਿਰਫ ਰੌਕਸ ਦੇ ਉੱਤੇ ਬੇਸਡ ਨੇ, ਇਹ ਸਿਵਲਾਈਜੇਸ਼ਨ ਸਿਰਫ ਰੌਕ ਦੇ ਉੱਤੇ ਬੇਸਡ ਹੈ। ਤਾਂ ਹੁਣ ਗੱਲ ਕਰੀਏ ਜੇ ਪੈਲੀਓਲੀਥਿਕ ਦੀ, ਤਾਂ ਉਹਦਾ ਮੇਨ ਕਰੈਕਟਰਿਸਟਿਕ ਕੀ ਹੁੰਦਾ ਕਿ ਜਦੋਂ ਲੋਕ ਸਿਰਫ ਹੰਟਰਸ ਹੋਣ ਕਿ ਉਹ ਜਾਨਵਰਾਂ ਨੂੰ ਮਾਰ ਦਿੰਦੇ ਨੇ ਅਤੇ ਫੂਡ ਗੈਦਰ ਕਰ ਲੈਂਦੇ ਨੇ ਖਾਣ ਵਾਸਤੇ, ਤਾਂ ਉਸ ਟਾਈਮ 'ਤੇ ਪੈਲੀਓਲੀਥਿਕ ਏਜ ਦੇ ਵਿੱਚ ਹਿਊਮਨਸ ਦੀ ਲਾਈਫ ਐਜ਼ ਅ ਹੰਟਰ ਐਂਡ ਫੂਡ ਗੈਦਰਰ ਦੀ ਤਰ੍ਹਾਂ ਹੁੰਦੀ ਹੈ। ਇਹਦੀਆਂ ਪੰਜਾਬ ਦੇ ਵਿੱਚ ਕੁਝ ਸਾਈਟਸ ਮਿਲਦੀਆਂ ਨੇ ਜਿੱਥੋਂ ਪ੍ਰਮਾਣ ਮਿਲਦਾ ਹੈ ਕਿ ਪੰਜਾਬ ਦੇ ਵਿੱਚ ਪੈਲੀਓਲੀਥਿਕ ਏਜ ਦੌਰਾਨ ਕਿੱਥੇ ਕਿੱਥੇ ਲੋਕ ਰਹਿੰਦੇ ਸੀ, ਕਿਹੜੀ ਕਿਹੜੀ ਜਗ੍ਹਾ 'ਤੇ। ਅਤੇ ਇਹਦੇ ਕੁਝ ਮੇਨ ਐਗਜ਼ਾਮਪਲਸ ਨੇ, ਇੱਕ ਹੈ ਢੋਲਬਾਹਾ, ਦੈਨ ਅਨਦਰ ਇਸ ਢੇਰ ਮਾਜਰਾ, ਦੈਨ ਨਾਲਾਗੜ੍ਹ, ਦੈਨ ਦੌਲਤਪੁਰ, ਦੈਨ ਢਾਡੀ। ਅਤੇ 5 ਮੇਨ ਸਾਈਟਸ ਨੇ ਪੰਜਾਬ ਦੇ ਵਿੱਚ ਜਿੱਥੇ ਪੈਲੀਓਲੀਥਿਕ ਏਜ ਬਾਰੇ ਆਪਾਂ ਨੂੰ ਪਤਾ ਲੱਗਦਾ ਹੈ। ਦੈਨ ਆਪਾਂ ਗੱਲ ਕਰਦੇ ਹਾਂ ਮੀਜ਼ੋਲੀਥਿਕ ਏਜ ਦੀ। ਤੁਸੀਂ ਸਾਈਟਸ ਯਾਦ ਰੱਖਣੀਆਂ ਨੇ ਕਿਉਂਕਿ ਪੇਪਰ ਦੇ ਵਿੱਚ ਸਾਈਟਸ ਹੀ ਪੁੱਛੀਆਂ ਜਾ ਸਕਦੀਆਂ ਨੇ ਕਿ ਇਹਨਾਂ ਵਿੱਚੋਂ ਕਿਹੜੀ ਸਾਈਟ ਪੰਜਾਬ ਦੀ ਪੈਲੀਓਲੀਥਿਕ ਸਾਈਟ ਹੈ, ਤਾਂ ਤੁਸੀਂ ਇਹ ਸਾਈਟਸ ਨੂੰ ਯਾਦ ਰੱਖਣਾ। ਦੈਨ ਆਪਾਂ ਗੱਲ ਕਰੀਏ ਮੀਜ਼ੋਲੀਥਿਕ ਏਜ ਦੀ, ਤਾਂ ਮੀਜ਼ੋਲੀਥਿਕ ਏਜ ਅਤੇ ਪੈਲੀਓਲੀਥਿਕ ਏਜ 'ਚ ਇੱਕ ਵੱਡਾ ਡਿਫਰੈਂਸ ਹੁੰਦਾ ਕਿ ਜਿਹੜੇ ਮੈਜ਼ੋਲੀਥਿਕ ਏਜ ਦੇ ਵਿੱਚ ਜਿਹੜੀ ਸਿਵਲਾਈਜੇਸ਼ਨ ਹੁੰਦੀ ਹੈ, ਉੱਥੇ ਲੋਕ ਪੱਥਰਾਂ ਨੂੰ ਕੱਟਣਾ ਸਿੱਖ ਜਾਂਦੇ ਨੇ ਕਿ ਉਹ ਕੱਟ ਕੇ ਪੱਥਰਾਂ ਨੂੰ ਸ਼ਾਰਪ ਸ਼ੇਪਡ ਪੱਥਰ ਬਣਾ ਲਏ ਜਿਨ੍ਹਾਂ ਨੂੰ ਉਹ ਬੈਟਰ ਯੂਜ਼ ਕਰ ਸਕਦੇ ਨੇ ਹੰਟਿੰਗ ਵਾਸਤੇ। ਪਰ ਇਸ ਦੀ ਇੱਕ ਕੋਈ ਵੀ ਸਾਈਟ ਪੰਜਾਬ ਦੇ ਵਿੱਚ ਹਾਲੇ ਤੱਕ ਨਹੀਂ ਮਿਲੀ ਹੈ, 2 ਸਰਚ ਜਾਰੀ ਹੈ ਨਵੀਂ ਕੋਈ ਨਾ ਕੋਈ ਮੈਜ਼ੋਲੀਥਿਕ ਸਾਈਟ ਲੱਭਣ ਵਾਸਤੇ। ਦੈਨ ਗੱਲ ਕਰਦੇ ਹਾਂ ਨਿਓਲੀਥਿਕ ਸਾਈਟ ਦੀ, ਲਾਸਟ ਸਟੇਜ ਹੁੰਦੀ ਹੈ ਜਿਹੜੀ ਪ੍ਰੀ ਹਿਸਟਰੀ ਦੀ। ਤਾਂ ਉਸ ਦੇ ਵਿੱਚ ਮੇਨ ਚੇਂਜ ਕੀ ਆ ਜਾਂਦੀ ਹੈ ਕਿ ਲੋਕ ਐਗਰੀਕਲਚਰ ਕਰਨਾ ਸਿੱਖ ਜਾਂਦੇ ਨੇ ਅਤੇ ਐਨੀਮਲਸ ਨੂੰ ਡੋਮੈਸਟੀਫਿਕੇਸ਼ਨ ਕਰਨੀ ਸਿੱਖ ਜਾਂਦੇ ਨੇ, ਪਾਲਤੂ ਜਾਨਵਰ ਜਿਵੇਂ ਗਊਆਂ ਮੱਝਾਂ ਰੱਖਣੀਆਂ ਸਿੱਖ ਜਾਂਦੇ ਨੇ ਅਤੇ ਖੁਦ ਹੀ ਆਪਣੇ ਐਗਰੀਕਲਚਰ ਕਰਨਾ, ਆਪਣੇ ਲਈ ਸੀਰੀਅਲਸ ਬੀਜਣਾ, ਆਪਣੇ ਲਈ ਕਣਕ ਚਾਵਲ ਬੀਜਣਾ ਸਿੱਖ ਜਾਂਦੇ ਨੇ। ਤਾਂ ਉਦੋਂ ਕਿਹਾ ਜਾਂਦਾ ਕਿਸੇ ਵੀ ਸਿਵਲਾਈਜੇਸ਼ਨ ਵਾਸਤੇ ਕਿ ਉਹ ਨਿਓਲੀਥਿਕ ਏਜ ਦੇ ਵਿੱਚ ਚਲੀ ਗਈ ਹੈ। ਤਾਂ ਪੰਜਾਬ ਦੇ ਵਿੱਚ 2 ਸਾਈਟਸ ਮਿਲਦੀਆਂ ਨੇ ਜਿੱਥੇ ਨਿਓਲੀਥਿਕ ਏਜ ਦੀ ਆਪਾਂ ਨੂੰ ਐਗਜ਼ਾਮਪਲਸ ਮਿਲਦੀਆਂ ਨੇ, ਇੱਕ ਹੈ ਰੋਡ ਔਰ ਦੂਜੀ ਹੈ ਡਿੱਬਰ। ਰੋਡ 'ਤੇ ਟਿੱਬਰ ਜੋ ਮਿਲਦੀਆਂ ਨੇ, ਇਹ ਬਿਆਸ ਬਾਨ ਗੰਗਾ ਜਿਹੜੀ ਵੈਲੀ ਹੈ ਉਹਦੇ ਕਰੀਬ ਮਿਲਦੀਆਂ ਨੇ, ਇਹ ਦੋਨੋਂ ਹੀ ਰੋਡ ਅਤੇ ਟਿੱਬਰ। ਤਾਂ ਇਹ ਸੀ ਗੱਲ ਪੰਜਾਬ ਦੀ ਪ੍ਰੀ ਹਿਸਟਰੀ ਦੀ। ਹੁਣ ਗੱਲ ਕਰਦੇ ਹਾਂ ਪੰਜਾਬ ਦੀ ਪ੍ਰੋਟੋ ਹਿਸਟਰੀ ਦੀ। ਹੁਣ ਇਹ ਪ੍ਰੋਟੋ ਹਿਸਟਰੀ ਕੀ ਹੁੰਦੀ ਹੈ? ਜਦੋਂ ਪ੍ਰੀ ਹਿਸਟਰੀ 'ਚ ਮੈਂ ਜਿਵੇਂ ਤੁਹਾਨੂੰ ਦੱਸਿਆ ਸੀ ਕਿ ਸਿਰਫ ਰੌਕਸ ਨੂੰ ਯੂਜ਼ ਕਰਦੇ ਨੇ, ਪੱਥਰਾਂ ਨੂੰ ਯੂਜ਼ ਕਰਦੇ ਨੇ ਇਨਸਾਨ, ਪਰ ਪ੍ਰੋਟੋ ਹਿਸਟਰੀ ਦੇ ਵਿੱਚ ਕੀ ਹੁੰਦਾ ਕਿ ਹਿਊਮਨਸ ਮੈਟਲਸ ਨੂੰ ਯੂਜ਼ ਕਰਨਾ ਸਿੱਖ ਜਾਂਦੇ ਹਨ, ਜਿਵੇਂ ਆਇਰਨ ਹੈ, ਆਇਰਨ ਦੇ ਔਜ਼ਾਰ ਬਣਾਉਣੇ ਸਿੱਖ ਲਏ, ਕਾਪਰ ਦੇ ਯੂਟੈਂਸਿਲਸ ਬਣਾਉਣੇ ਸਿੱਖ ਲਏ। ਤਾਂ ਉਦੋਂ ਕਿਸੇ ਵੀ
ਸਿਵਿਲਾਈਜੇਸ਼ਨ ਲਿਖਿਆ ਜਾਂਦਾ ਕਿ ਉਹ ਪ੍ਰੋਟੋ ਹਿਸਟਰੀ ਦੇ ਵਿੱਚ ਚਲੀ ਗਈ ਹੈ। ਹੁਣ ਜੇ ਪ੍ਰੋਟੋ ਹਿਸਟਰੀ ਦੀ ਇੱਕ ਐਗਜ਼ਾਮਪਲ ਦੇਵਾਂ ਤਾਂ ਤੁਸੀਂ ਕਹਿ ਸਕਦੇ ਹੋ ਬ੍ਰੌਂਜ ਏਜ, ਕਿ ਜਦੋਂ ਤਾਂਬੇ ਦਾ ਯੁੱਗ ਆ ਜਾਂਦਾ ਸਭ ਤੋਂ ਪਹਿਲਾਂ ਬ੍ਰੌਂਜ ਹੀ ਯੂਜ਼ ਕੀਤਾ ਜਾਂਦਾ ਕਿਸੇ ਵੀ ਸਿਵਿਲਾਈਜੇਸ਼ਨ 'ਚ ਆਇਰਨ ਤੋਂ ਪਹਿਲਾਂ, ਕਿਉਂਕਿ ਆਇਰਨ ਬਣਾਉਣਾ ਇਜ਼ ਅ ਡਿਫੀਕਲਟ ਥਿੰਗ ਅਤੇ ਉਹ ਬਾਅਦ ਦੇ ਵਿੱਚ ਮਿਲਿਆ ਸੀ ਐਜ਼ ਕੰਪੇਅਰ ਟੂ ਬ੍ਰੌਂਜ। ਅਤੇ ਪੀਪਲ ਐਂਡ ਪੀਪਲ ਬਿਕਮ ਐਗਰੀਕਲਚਰਲ ਕਮਿਊਨਿਟੀਜ਼ ਇਨ ਦਿਸ ਪੀਰੀਅਡ, ਅਤੇ ਲੋਕ ਸਾਰੇ ਹੀ ਐਗਰੀਕਲਚਰ ਵੱਲ ਫੋਕਸ ਸਟਾਰਟ ਕਰ ਦਿੰਦੇ ਨੇ ਅਤੇ ਉਹ ਹੰਟਿੰਗ ਕਰਕੇ ਖਾਣਾ ਖਾਣਾ ਬੰਦ ਕਰ ਦਿੰਦੇ ਨੇ। ਇਹਦੀਆਂ ਕੁਛ ਸਾਈਟਸ ਨੇ ਜਿਹੜੀਆਂ ਪੰਜਾਬ ਦੇ ਵਿੱਚ ਮਿਲਦੀਆਂ ਨੇ, ਦੀਜ਼ ਆਰ ਨੀਅਰ ਦੀ ਏਰੀਆਜ਼ ਆਫ ਚੰਡੀਗੜ੍ਹ। ਤਾਂ ਚੰਡੀਗੜ੍ਹ ਦੇ ਨੇੜੇ ਕੁਛ ਸਾਈਟਸ ਮਿਲੀਆਂ ਨੇ ਅਤੇ ਉਹਨਾਂ ਉੱਤੇ ਸਰਚ ਜਾ ਰਹੀ ਹੈ ਅਤੇ ਉੱਥੋਂ ਦੀ ਐਕਸਕੇਵੇਸ਼ਨ ਕਰਕੇ ਕੁਛ ਵਧੀਆ ਚੀਜ਼ਾਂ ਲੱਭਣ ਵਾਸਤੇ। ਹੁਣ ਨੈਕਸਟ ਇੰਪੋਰਟੈਂਟ ਚੀਜ਼ ਹੈ ਜੋ ਇੰਡੀਆ ਦੀ ਹਿਸਟਰੀ ਅਤੇ ਪੰਜਾਬ ਦੀ ਹਿਸਟਰੀ ਦੋਹਾਂ 'ਚ ਬਹੁਤ ਇੰਪੋਰਟੈਂਟ ਹੈ, ਦੈਟ ਇਜ਼ ਇੰਦਸ ਵੈਲੀ ਸਿਵਿਲਾਈਜੇਸ਼ਨ, ਜਿਹਨੂੰ ਆਪਾਂ ਪੰਜਾਬੀ ਵਿੱਚ ਸਿੰਧ ਘਾਟੀ ਸੱਭਿਅਤਾ ਵੀ ਕਹਿੰਦੇ ਹਾਂ। ਹੁਣ ਇਹ ਇੰਦਸ ਵੈਲੀ ਸਿਵਿਲਾਈਜੇਸ਼ਨ ਕੀ ਹੈ? ਪਹਿਲਾਂ ਮੈਂ ਤੁਹਾਨੂੰ ਦੱਸਦਾ ਕਿ ਇਹ ਅਰਾਊਂਡ 3300 BC ਦੇ ਵਿੱਚ ਤੋਂ ਲੈ ਕੇ 1700 BCE ਦੇ ਵਿੱਚ ਮਿਲੀ ਸੀ, ਵਿੱਚ ਸਿਵਿਲਾਈਜੇਸ਼ਨ ਇਹ ਕੰਮ ਕਰਦੀ ਸੀ। BCE ਹੈ ਬਿਫੋਰ ਕੋਮਨ ਐਰਾ। 3300 ਦੇ ਵਿੱਚ ਅਰਾਊਂਡ 2020 ਤੁਸੀਂ ਹੋਰ ਜੋੜ ਲਓਗੇ, ਇਹਦਾ ਮਤਲਬ ਅਰਾਊਂਡ ਇਹ 5300 ਸਾਲ ਪਹਿਲਾਂ ਇਹ ਇਹ ਇੰਡੀਆ ਵਿੱਚ ਮਿਲਦੀ ਸੀ। ਆਹ ਦੇਖੋ ਇੱਕ ਏਰੀਆ ਜਿਹੜਾ ਇੰਦਸ ਵੈਲੀ ਸਿਵਿਲਾਈਜੇਸ਼ਨ ਦਾ, ਇਹ ਕਾਫੀ ਵੱਡਾ ਸੀ। ਅੱਜ ਦਾ ਪੰਜਾਬ, ਪਾਕਿਸਤਾਨ ਵਾਲਾ ਪੰਜਾਬ ਨਾਲ ਪਾਕਿਸਤਾਨ ਦਾ ਕਾਫੀ ਏਰੀਆ ਅਤੇ ਇੰਡੀਆ ਦਾ ਵੀ ਕਾਫੀ ਏਰੀਆ ਇਸ ਇੰਦਸ ਵੈਲੀ ਸਿਵਿਲਾਈਜੇਸ਼ਨ ਦਾ ਪਾਰਟ ਸੀ। ਤਾਂ ਇਹ ਸਿਵਿਲਾਈਜੇਸ਼ਨ ਦੀ ਕੀ ਖਾਸੀਅਤ ਸੀ? ਇਹ ਸਿਵਿਲਾਈਜੇਸ਼ਨ ਦੀ ਸਭ ਤੋਂ ਵੱਧ ਖਾਸੀਅਤ ਸੀ ਕਿ ਇੱਥੇ ਅਰਬਨ ਪਲੈਨਿੰਗ ਸੀ। ਜਿਵੇਂ ਆਪਾਂ ਚੰਡੀਗੜ੍ਹ ਨੂੰ ਦੇਖਦੇ ਹਾਂ ਕਿ ਇੱਕ ਬਹੁਤ ਹੀ ਪਲੈਨਡ ਸਿਟੀ ਹੈ, ਉਵੇਂ ਹੀ ਇਸ ਸਿਵਿਲਾਈਜੇਸ਼ਨ ਦੇ ਵਿੱਚ, ਇਸ ਸੱਭਿਅਤਾ ਦੇ ਵਿੱਚ ਬਹੁਤ ਹੀ ਪਲੈਨਡ ਕਰਕੇ ਇੱਕ ਅਰਬਨ ਏਰੀਆਜ਼ ਡਿਵੈਲਪ ਕੀਤੇ ਹੋਏ ਸੀ। ਦੈਨ ਬੇਕਡ ਬ੍ਰਿਕ ਹਾਊਸਿਸ, ਬੇਕਡ ਬ੍ਰਿਕ ਮਤਲਬ ਪੱਕੀਆਂ ਇੱਟਾਂ। ਦੇਖੋ ਕੱਚੀਆਂ ਇੱਟਾਂ ਦੇ ਘਰ ਅੱਜ ਵੀ ਤੁਹਾਨੂੰ ਮਿਲ ਜਾਣਗੇ ਪਿੰਡਾਂ ਵਿੱਚ ਬਹੁਤ ਥਾਵਾਂ 'ਤੇ, ਪਰ ਇਹ ਸੱਭਿਅਤਾ 5000 ਸਾਲ ਪੁਰਾਣੀ ਹੋਣ ਦੇ ਬਾਵਜੂਦ ਉੱਥੇ ਪੱਕੀਆਂ ਇੱਟਾਂ ਨੂੰ ਯੂਜ਼ ਕਰਕੇ ਲੋਕਾਂ ਦੇ ਘਰ ਬਣਾਏ ਹੋਏ ਸੀ। ਦੈਨ ਇਲੈਬੋਰੇਟ ਡਰੇਨੇਜ ਸਿਸਟਮਸ, ਅੰਡਰਗਰਾਊਂਡ ਡਰੇਨੇਜ ਸਿਸਟਮ ਯੂਜ਼ ਕੀਤੇ ਗਏ ਸੀ ਇਸ ਸੱਭਿਅਤਾ ਦੇ ਵਿੱਚ। ਦੈਨ ਵਾਟਰ ਸਪਲਾਈ, ਜਿਵੇਂ ਆਪਾਂ ਅੱਜ ਦੇ ਟਾਈਮ 'ਚ ਦੇਖਦੇ ਹਾਂ ਕਿ ਘਰ ਟੂ ਘਰ ਵਾਟਰ ਸਪਲਾਈ ਜਾਂਦੀ ਹੈ, ਉਹ ਵੀ ਅੱਜ ਦੇ ਟਾਈਮ 'ਚ ਬਹੁਤ ਸਾਰੇ ਪੰਜਾਬ ਦੇ ਪਿੰਡਾਂ 'ਚ ਨਹੀਂ ਜਾਂਦੀ, ਪਰ ਇਸ ਸੱਭਿਅਤਾ ਦੇ ਵਿੱਚ ਜਿਹੜੇ ਸ਼ਹਿਰ ਸੀ ਉਹਨਾਂ ਵਿੱਚ ਵਾਟਰ ਸਪਲਾਈ ਦੀ ਫੈਸਿਲਿਟੀ ਸੀ। ਐਂਡ ਦੈਨ ਨਿਊ ਟੈਕਨੀਕਸ ਇਨ ਹੈਂਡੀਕ੍ਰਾਫਟ ਐਂਡ ਮੈਟਲਰਜੀ, ਤਾਂ ਮੈਟਲਸ ਨੂੰ ਯੂਜ਼ ਕਰਕੇ ਬਹੁਤ ਤਰ੍ਹਾਂ ਦੇ ਸਟਰਕਚਰ ਤਿਆਰ ਕਰ ਲਏ ਜਾਂਦੇ ਸੀ, ਮੇਡ ਆਫ ਕਾਪਰ, ਬ੍ਰੌਂਜ, ਲੈੱਡ ਅਤੇ ਟਿਨ। ਇੱਥੇ ਯਾਦ ਰੱਖਣਾ ਕਿ ਆਇਰਨ ਦਾ ਯੂਜ਼ ਨਹੀਂ ਹੁੰਦਾ ਸੀ, ਬਲਕਿ ਕਾਪਰ, ਬ੍ਰੌਂਜ, ਲੈੱਡ ਅਤੇ ਟਿਨ। ਇਨ ਇਟ ਇਜ਼ ਆਲਸੋ ਕਾਲਡ ਐਜ਼ ਹੜੱਪਨ ਸਿਵਿਲਾਈਜੇਸ਼ਨ, ਜਿਵੇਂ ਪੰਜਾਬੀ ਮੈਂ ਤੁਹਾਨੂੰ ਦੱਸਿਆ ਸੀ ਸਿੰਧ ਘਾਟੀ ਸੱਭਿਅਤਾ ਕਹਿੰਦੇ ਨੇ ਇਹਨੂੰ, ਹੜੱਪਨ ਸਿਵਿਲਾਈਜੇਸ਼ਨ ਵੀ ਕਹਿੰਦੇ ਨੇ ਅਤੇ ਬ੍ਰੌਂਜ ਏਜ ਸਿਵਿਲਾਈਜੇਸ਼ਨ ਵੀ ਕਹਿੰਦੇ ਨੇ। ਹੁਣ ਇਹਦੀਆਂ ਕੁਛ ਸਾਈਟਸ ਜੋ ਪੰਜਾਬ ਵਿੱਚ ਮਿਲਦੀਆਂ ਨੇ ਉਹ ਇੰਪੋਰਟੈਂਟ ਹੈ ਪੇਪਰ ਦੇ ਹਿਸਾਬ ਨਾਲ, ਜਿਹੜੀਆਂ ਕੁਛ ਸਾਈਟਸ ਹੁਣ ਤੱਕ ਆਪਾਂ ਨੂੰ ਪੰਜਾਬ 'ਚ ਮਿਲੀਆਂ ਨੇ ਵੀ ਕਿੱਥੇ ਜਿੱਥੇ ਸਿੰਧ ਘਾਟੀ ਸੱਭਿਅਤਾ ਦੇ ਆਪਾਂ ਨੂੰ ਪ੍ਰਮਾਣ ਮਿਲਦੇ ਨੇ। ਸਭ ਤੋਂ ਇੰਪੋਰਟੈਂਟ ਹੈ ਰੂਪਨਗਰ, ਦੈਨ ਸੈਕਿੰਡ ਇਜ਼ ਕੋਟਲਾ ਨਿਹੰਗ ਖਾਨ, ਇਹ ਵੀ ਰੂਪਨਗਰ ਦਾ ਹੀ ਪਾਰਟ ਹੈ। ਦੈਨ ਰੋਹੀਰਾ ਸੰਗਰੂਰ ਡਿਸਟ੍ਰਿਕਟ ਦੇ ਵਿੱਚ ਹੈ, ਦੈਨ ਬਾਰਾ ਰੂਪਨਗਰ ਡਿਸਟ੍ਰਿਕਟ ਦੇ ਵਿੱਚ ਹੀ ਹੈ, ਦੈਨ ਢੇਰ ਮਾਜਰਾ ਇਹ ਵੀ ਰੂਪਨਗਰ ਡਿਸਟ੍ਰਿਕਟ ਦੇ ਵਿੱਚ ਹੀ ਹੈ, ਦੈਨ ਲਾਸਟ ਇਜ਼ ਸੰਗੋਲ, ਇਹ ਫਤਿਹਗੜ੍ਹ ਸਾਹਿਬ ਦੇ ਵਿੱਚ ਹੈ। ਇਹਨਾਂ ਛੇਹਾਂ ਨੂੰ ਚੰਗੀ ਤਰ੍ਹਾਂ ਯਾਦ ਰੱਖਣਾ ਅਤੇ ਇਹਨਾਂ ਨੂੰ ਆਪਾਂ ਥੋੜ੍ਹਾ ਥੋੜ੍ਹਾ ਡਿਟੇਲ 'ਚ ਡਿਸਕਸ ਵੀ ਕਰਾਂਗੇ ਥੋੜ੍ਹੀ ਦੇਰ ਬਾਅਦ ਇਸੇ ਲੈਕਚਰ ਦੇ ਵਿੱਚ ਹੀ। ਰੂਪਨਗਰ, ਕੋਟਲਾ ਨਿਹੰਗ ਖਾਨ, ਰੋਹੀਰਾ, ਬਾਰਾ, ਢੇਰ ਮਾਜਰਾ ਅਤੇ ਸੰਗੋਲ। ਤਾਂ ਜਿਹੜੀ ਸਿੰਧ ਘਾਟੀ ਸੱਭਿਅਤਾ ਸੀ ਉਹ ਅਰਾਊਂਡ 1700 BCE ਦੇ ਵਿੱਚ ਖਤਮ ਹੋ ਗਈ ਸੀ। BCE ਹੁੰਦਾ ਬਿਫੋਰ ਕੋਮਨ ਐਰਾ। ਤਾਂ 1700 BCE ਦੇ ਵਿੱਚ ਖਤਮ ਹੋਣ ਤੋਂ ਬਾਅਦ ਕਿਹੜੀਆਂ ਕਿਹੜੀਆਂ ਹੋਰ ਸੱਭਿਅਤਾਵਾਂ ਜਾਂ ਹੋਰ ਕੋਈ ਕਮਿਊਨਿਟੀਜ਼ ਜਾਂ ਕੋਈ ਰੂਲਰਸ ਇੰਡੀਆ ਦੇ ਵਿੱਚ ਆਏ, ਪੰਜਾਬ ਦੇ ਵਿੱਚ ਆਏ, ਉਹ ਆਪਾਂ ਇੰਪੋਰਟੈਂਟ ਨੇ, ਉਹਨਾਂ ਨੂੰ ਘਰ ਦੇਖ ਲੈਂਦੇ ਹਾਂ। ਜ਼ਿਆਦਾ ਕੁਸ਼ਚਨ ਬਣਨ ਦੇ ਇੱਥੋਂ ਚਾਂਸ ਨਹੀਂ ਨੇ, ਬਟ ਫਿਰ ਵੀ ਆਪਾਂ ਨੂੰ ਪਤਾ ਹੋਣਾ ਚਾਹੀਦਾ। ਕਈ ਵਾਰ ਕੋਈ ਟਾਈਮ ਲਾਈਨ ਆ ਜਾਂਦੀ ਹੈ ਕਿ ਆਪਾਂ ਨੂੰ ਪਤਾ ਹੋਣਾ ਚਾਹੀਦਾ ਕਿ ਪਹਿਲਾਂ ਕੌਣ ਆਇਆ, ਬਾਅਦ 'ਚੋਂ ਕੌਣ ਆਇਆ। ਤਾਂ ਆਪਾਂ ਦੇਖਦੇ ਹਾਂ ਕਿ ਕਿਹੜੇ ਈਅਰ ਦੇ ਵਿੱਚ ਕਿਹੜੀ ਕਮਿਊਨਿਟੀ ਜਾਂ ਕਿਹੜੀ ਸੱਭਿਅਤਾ ਆਈ ਇੰਡੀਆ ਦੇ ਵਿੱਚ। ਤਾਂ 1700 BCE ਦੇ ਵਿੱਚ ਸਿੰਧ ਘਾਟੀ ਸੱਭਿਅਤਾ ਖਤਮ ਹੋਣ ਤੋਂ ਬਾਅਦ 1500 BCE ਦੇ ਵਿੱਚ ਕਿਹਾ ਜਾਂਦਾ ਹੈ ਕਿ ਆਰੀਅਨਸ ਆਏ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਅਤੇ ਪੰਜਾਬ ਵਿੱਚ ਆਰੀਅਨਸ ਆਏ। ਰੂਟ ਸਾਰਿਆਂ ਦਾ ਇੱਕੋ ਹੀ ਰਿਹਾ, ਭਾਰਤ ਵਿੱਚ ਆਉਂਦਾ ਥਰੂ ਦੀ ਪੰਜਾਬ।
ਇਟ ਮੀਨਸ ਜਿਹੜੀਆਂ ਵੀ ਕਮਿਊਨਿਟੀਜ਼ ਸੈਂਟਰਲ ਏਸ਼ੀਆ ਤੋਂ ਭਾਰਤ ਵਿੱਚ ਆਈਆਂ ਨੇ ਉਹ ਸਟਾਰਟ ਕਿੱਥੋਂ ਕਰਦੀਆਂ ਨੇ? ਪੰਜਾਬ ਤੋਂ ਸਟਾਰਟ ਕਰਦੀਆਂ ਨੇ। ਦੈਨ ਆਰੀਅਨਸ ਅਰਾਊਂਡ 1000 ਸਾਲ ਰਹੇ, ਉਸ ਤੋਂ ਬਾਅਦ ਇਟਸ ਨੋਟ ਕਿ ਉਸ ਤੋਂ ਬਾਅਦ ਵੀ ਨਹੀਂ ਰਹੇ, ਬਟ ਉਸ ਤੋਂ ਬਾਅਦ ਹੋਰ ਕਮਿਊਨਿਟੀਜ਼ ਕਿਹੜੀਆਂ ਕਿਹੜੀਆਂ ਆਈਆਂ ਪੰਜਾਬ ਦੇ ਵਿੱਚ? ਲਾਈਕ 500 BCE ਦੀ ਗੱਲ ਕਰੀਏ ਤਾਂ ਪਰਸ਼ੀਅਨਸ ਆਉਣਾ ਸਟਾਰਟ ਹੋ ਗਏ ਪੰਜਾਬ ਦੇ ਵਿੱਚ। ਦੈਨ ਇੱਕ ਇੰਪੋਰਟੈਂਟ ਪਰਸਨ ਜੋ 321 BCE ਦੇ ਵਿੱਚ ਪੰਜਾਬ ਦੇ ਵਿੱਚ ਆਇਆ, ਦੈਟ ਇਜ਼ ਅਲੈਗਜ਼ੈਂਡਰ, ਜਿਹਨੂੰ ਆਪਾਂ ਪੰਜਾਬੀ ਸਿਕੰਦਰ ਵੀ ਕਹਿੰਦੇ ਹਾਂ। ਜੋ ਸਿਕੰਦਰ ਸੀ ਉਹ 321 BCE ਦੇ ਵਿੱਚ ਪੰਜਾਬ ਦੇ ਵਿੱਚ ਆਇਆ ਸੀ, ਯਾਨੀ ਅਪਰੋਕਸੀਮੇਟ 2300 ਸਾਲ ਪਹਿਲਾਂ ਅਲੈਗਜ਼ੈਂਡਰ ਪੰਜਾਬ ਵਿੱਚ ਆਇਆ ਸੀ ਅਤੇ ਉਹਨੇ ਪੰਜਾਬ ਨੂੰ ਆਲਮੋਸਟ ਜਿੱਤ ਲਿਆ ਸੀ। ਦੈਨ 4th century BCE ਦੀ ਗੱਲ ਕਰੀਏ ਤਾਂ ਮੌਰੀਅਨ ਦਾ ਰਾਜ ਹੋ ਗਿਆ ਸੀ ਪੰਜਾਬ ਦੇ ਵਿੱਚ। ਇੰਡੀਆ ਅਤੇ ਪੂਰਾ ਪੰਜਾਬ ਮੌਰੀਅਨਸ ਦੇ ਅੰਡਰ ਆ ਗਿਆ ਸੀ ਇਨ 4th century BCE। ਦੈਨ 300 BCE ਤੋਂ ਲੈ ਕੇ 200 CE, CE ਹੁੰਦਾ ਕੋਮਨ ਐਰਾ, ਜੇ ਜਿਹਨੂੰ ਆਪਾਂ AD ਲਿਖਦੇ ਸੀ ਅੱਜ ਤੋਂ 5-6 ਸਾਲ ਪਹਿਲਾਂ ਤੱਕ, ਉਹਨੂੰ ਅੱਜ ਦੇ ਟਾਈਮ 'ਚ ਜ਼ਿਆਦਾਤਰ CE ਦੇ ਨਾਮ ਨਾਲ ਜਾਣਿਆ ਜਾਂਦਾ ਕਿਉਂਕਿ NCERT CE ਵਰਡ ਹੀ ਯੂਜ਼ ਕਰਦੇ ਹਾਂ, ਦੈਟ ਇਜ਼ ਕੋਮਨ ਐਰਾ। ਤਾਂ 300 BCE ਤੋਂ ਲੈ ਕੇ 200 AD ਜਾਂ 200 CE ਤੱਕ ਬਹੁਤ ਸਾਰੀਆਂ ਹੋਰ ਸੈਂਟਰਲ ਏਸ਼ੀਆ ਤੋਂ ਕਮਿਊਨਿਟੀਜ਼ ਆਈਆਂ ਪੰਜਾਬ ਦੇ ਵਿੱਚ। ਇੰਪੋਰਟੈਂਟ ਨੇ ਸ਼ੁੰਗਸ, ਗ੍ਰੀਕਸ, ਸ਼ਾਕਾਸ, ਪਾਰਥੀਅਨਸ ਅਤੇ ਕੁਸ਼ਨਸ। ਸ਼ੁੰਗਸ, ਗ੍ਰੀਕਸ, ਸ਼ਾਕਾਸ, ਪਾਰਥੀਅਨ ਅਤੇ ਕੁਸ਼ਨਸ, ਇਹਨਾਂ ਯਾਦ ਰੱਖਣਾ। ਦੈਨ 3rd century CE ਜਾਂ ਫਿਰ 3rd century AD ਦੀ ਗੱਲ ਕਰੀਏ ਤਾਂ ਗੁਪਤਾਸ ਦਾ ਰਾਜ ਹੋ ਗਿਆ ਸੀ ਪੂਰੇ ਇੰਡੀਆ ਵਿੱਚ ਅਤੇ ਇਨਕਲੂਡਿੰਗ ਪੰਜਾਬ। ਦੈਨ 6th century ਦੇ ਵਿੱਚ ਇੱਕ ਇੰਪੋਰਟੈਂਟ ਹੋਰ ਰਾਜ ਆਇਆ ਸੀ, ਦੈਟ ਇਜ਼ ਹਰਸ਼। ਤਾਂ ਹਰਸ਼ ਨੇ ਨੌਰਥਨ ਇੰਡੀਆ ਦੇ ਵਿੱਚ ਰਾਜ ਕੀਤਾ ਸੀ ਅਤੇ ਪੰਜਾਬ ਉਹਦਾ ਪਾਰਟ ਸੀ। ਜਿਹੜੀ ਆਹ ਫੋਟੋ ਹੈ ਇਹ ਇੱਕ ਬੁੱਕ ਦੀ ਹੈ ਜਿਹਦੇ ਵਿੱਚ ਅਲੈਗਜ਼ੈਂਡਰ ਨੂੰ ਦਿਖਾਇਆ ਗਿਆ ਕਿ ਅਲੈਗਜ਼ੈਂਡਰ ਜਦੋਂ ਇੰਡੀਆ ਵਿੱਚ ਆਇਆ ਸੀ ਤਾਂ ਉਹਦੇ ਲੜਨ ਦੇ ਤਰੀਕਿਆਂ ਬਾਰੇ ਇੱਕ ਡਿਸਕਸ਼ਨ ਕੀਤੀ ਗਈ ਸੀ। ਆਪਾਂ ਨੂੰ ਇਸਦੀ ਪੇਪਰ ਵਿੱਚ ਜ਼ਿਆਦਾ ਜ਼ਰੂਰਤ ਨਹੀਂ ਹੈ। ਦੈਨ ਹੁਣ ਗੱਲ ਕਰਦੇ ਹਾਂ ਮੁਸਲਿਮਸ ਇਨਵੇਜ਼ਨਸ ਆਫ ਪੰਜਾਬ। ਇੱਥੋਂ ਦੀ ਪੰਜਾਬ ਦੀ ਮੈਡੀਵਲ ਹਿਸਟਰੀ ਅਰਾਊਂਡ ਸਟਾਰਟ ਹੁੰਦੀ ਹੈ, ਬਟ ਇਹਦੇ ਵਿੱਚ ਕੁਛ ਚੀਜ਼ਾਂ ਨੇ ਜੋ ਐਂਸ਼ੀਅੰਟ ਹਿਸਟਰੀ ਦਾ ਪਾਰਟ ਨੇ, ਉਹਨੂੰ ਆਪਾਂ ਅੱਜ ਦੇ ਲੈਕਚਰ 'ਚ ਕਰਾਂਗੇ ਅਤੇ ਜੋ ਮੈਡੀਵਲ ਹਿਸਟਰੀ ਹੈ ਉਹਨੂੰ ਆਪਾਂ ਅਗਲੇ ਲੈਕਚਰ ਵਿੱਚ ਕਵਰ ਕਰਾਂਗੇ। ਤਾਂ 1000 CE ਦੀ ਗੱਲ ਕਰੀਏ ਜਾਂ ਫਿਰ 1000 AD ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਹਿੰਦੂ ਸ਼ਾਹੀ ਡਾਇਨੈਸਟੀ ਦਾ ਰਾਜ ਸੀ ਅਤੇ ਰਾਜਾ ਜੈਪਾਲ ਉਸ ਟਾਈਮ ਨੌਰਥ ਇੰਡੀਆ 'ਚ ਰਾਜਾ ਸੀ, ਸਪੈਸ਼ਲੀ ਇਨ ਦੀ ਪੰਜਾਬ ਏਰੀਆ। ਤੁਸੀਂ ਦੇਖ ਸਕਦੇ ਹੋ ਕਿ ਅਰਾਊਂਡ ਪੰਜਾਬ ਏਰੀਆ ਦੇ ਵਿੱਚ ਹਿੰਦੂ ਸ਼ਾਹੀ ਡਾਇਨੈਸਟੀ ਦਾ ਰੂਲ ਸੀ ਅਤੇ ਉਹਦਾ ਐਮਪਾਇਰ ਸਰਹੰਦ ਤੋਂ ਲੈ ਕੇ ਲੰਪਕ ਤੱਕ ਸੀਗਾ ਅਤੇ ਜਿਹੜੀ ਉਹਦੀ ਕੈਪੀਟਲ ਸੀ ਉਹ ਅੱਜ ਦਾ ਜਿਹੜਾ ਪੰਜਾਬ ਦਾ ਬਠਿੰਡਾ ਹੈ ਉਸ ਏਰੀਏ ਵਿੱਚ ਸੀ। ਉਸ ਤੋਂ ਇਲਾਵਾ ਉਸਦੇ ਉੱਤੇ ਲਗਾਤਾਰ ਗਜਨੀ ਨੇ ਬਹੁਤ ਸਾਰੇ ਅਟੈਕਸ ਕੀਤੇ, 17 attacks ਔਨ ਇੰਡੀਆ ਥਰੂ ਪੰਜਾਬ। ਜਿਹੜਾ ਮਹਿਮੂਦ ਆਫ ਗਜਨੀ ਸੀ ਉਹਨੂੰ ਇੰਡੀਆ ਦੇ ਵਿੱਚ ਦੇਖ ਕੇ ਲੱਗਦਾ ਸੀ ਕਿ ਇੰਡੀਆ ਬਹੁਤ ਰਿਚ ਹੈ, ਜਿਵੇਂ ਆਪਾਂ ਨੇ ਸੁਣਿਆ ਹੈ ਕਿ ਇੰਡੀਆ ਨੂੰ ਸੋਨੇ ਦੀ ਚਿੜੀਆ ਕਿਹਾ ਜਾਂਦਾ ਸੀਗਾ। ਤਾਂ ਬਾਹਰੋਂ ਦੀ ਉਹ ਬਾਰ ਬਾਰ ਇੰਡੀਆ 'ਤੇ ਅਟੈਕ ਕਰਦਾ ਸੀ ਅਤੇ ਉਹਦਾ ਮਕਸਦ ਇੱਕੋ ਰਹਿੰਦਾ ਸੀ ਕਿ ਉਹਨਾਂ ਦੀ ਉਹ ਪੈਸਾ ਲੁੱਟੇ ਅਤੇ ਵਾਪਸ ਚਲਾ ਜਾਵੇ। ਜਦੋਂ ਉਹਨੇ 17 ਵਾਰ ਅਟੈਕ ਕੀਤਾ ਅਰਾਊਂਡ 1000 AD ਤੋਂ ਲੈ ਕੇ ਜਾਂ ਫਿਰ 1000 CE ਤੋਂ ਲੈ ਕੇ 1025 CE ਤੱਕ, ਤਾਂ ਜਦੋਂ ਉਹਨੇ 17 ਵਾਰ ਅਟੈਕ ਕੀਤਾ ਤਾਂ ਰਾਜਾ ਜੈਪਾਲ ਸੀ ਉਹ ਬਹੁਤ ਵੀਕ ਹੋ ਗਿਆ, ਹਿੰਦੂ ਸ਼ਾਹੀ ਡਾਇਨੈਸਟੀ ਬਹੁਤ ਵੀਕ ਹੋ ਗਈ ਪੰਜਾਬ ਦੇ ਵਿੱਚ ਅਤੇ ਇਸੇ ਤਰੀਕੇ ਨਾਲ ਹਿੰਦੂ ਸ਼ਾਹੀ ਡਾਇਨੈਸਟੀ ਖਤਮ ਹੋਣੀ ਸ਼ੁਰੂ ਹੋ ਗਈ। ਦੈਨ ਜਦੋਂ ਹਿੰਦੂ ਸ਼ਾਹੀ ਡਾਇਨੈਸਟੀ ਖਤਮ ਹੋ ਗਈ ਉਸ ਤੋਂ ਬਾਅਦ ਇਹ ਕਾਫੀ ਛੋਟੇ ਛੋਟੇ ਹਿੱਸਿਆਂ ਬੈਠ ਗਿਆ ਪੰਜਾਬ। ਦੈਨ ਇੱਕ ਰਾਜਪੂਤ ਦੇ ਅੰਡਰ ਚੌਹਾਨਸ ਪਾਵਰ ਵਿੱਚ ਆ ਗਏ ਪੰਜਾਬ ਦੇ ਵਿੱਚ ਅਤੇ ਦਿੱਲੀ ਦੇ ਏਰੀਏ ਦੇ ਵਿੱਚ 1164 AD ਵਿੱਚ ਜਾਂ ਫਿਰ 1164 ਕੋਮਨ ਐਰਾ ਵਿੱਚ। ਤਾਂ ਉਸ ਤੋਂ ਬਾਅਦ ਇੱਕ ਇੰਪੋਰਟੈਂਟ ਪਰਸਨ ਹੈ ਮੁਹੰਮਦ ਗੌਰੀ, ਜਿਹਨੇ ਇੰਡੀਆ 'ਤੇ ਅਟੈਕ ਕੀਤੇ ਅਤੇ ਉਹਨੇ 2nd Battle ਆਫ ਤਰੇਨ ਜੋ 1192 AD ਵਿੱਚ ਹੋਈ ਸੀ, 1192 ਕੋਮਨ ਐਰਾ ਦੇ ਵਿੱਚ ਹੋਈ ਸੀ, ਉਹਦੇ ਵਿੱਚ ਪੰਜਾਬ ਦਾ ਜੋ ਰੂਲਰ ਸੀ ਪ੍ਰਿਥਵੀ ਰਾਜ ਚੌਹਾਨ ਨੂੰ ਹਰਾ ਦਿੱਤਾ ਐਂਡ ਇਟ ਸਟਾਰਟਿਡ ਟਰਕਿਸ਼ ਰੂਲ ਇਨ ਇੰਡੀਆ। ਤਾਂ ਜਦੋਂ ਉਹਨੇ ਪ੍ਰਿਥਵੀ ਰਾਜ ਚੌਹਾਨ ਨੂੰ ਹਰਾ ਦਿੱਤਾ ਤਾਂ ਪੰਜਾਬ ਦੇ ਵਿੱਚ ਟਰਕਿਸ਼ ਰੂਲ ਸਟਾਰਟ ਹੋ ਗਿਆ। ਤਾਂ ਸਭ ਤੋਂ ਪਹਿਲੀ ਟੈਰੀਟਰੀ ਸੀ ਜੋ ਮੁਸਲਿਮ ਇਨਵੇਜ਼ਨਸ ਨੇ ਇੰਡੀਆ 'ਚ ਅਨੈਕਸ ਕੀਤੀ ਸੀ ਉਹ ਪੰਜਾਬ ਹੀ ਸੀ। ਪੰਜਾਬ ਦੀ ਲਾਹੌਰ ਸੀਟ ਨੂੰ ਅਨੈਕਸ ਕਰ ਲਿਆ ਬਾਏ ਮੁਹੰਮਦ ਗੌਰੀ ਇਨ 1192 ਕੋਮਨ ਐਰਾ, ਅਤੇ ਇਸ ਤਰੀਕੇ ਨਾਲ ਪੰਜਾਬ ਵਿੱਚ ਮੁਸਲਿਮ ਰੂਲਰਸ ਦਾ ਰਾਜ ਹੋ ਗਿਆ। ਡੀਵੀਅਲ ਹਿਸਟਰੀ ਆਫ ਪੰਜਾਬ।
ਹੁਣ ਆਪਾਂ ਡਿਸਕਸ ਕਰਦੇ ਹਾਂ ਕੁਝ ਆਰਕਿਓਲੋਜੀਕਲ ਡੈਸਟੀਨੇਸ਼ਨ ਜਿਨ੍ਹਾਂ ਬਾਰੇ ਪੇਪਰ 'ਚ ਤੁਹਾਡੇ ਤੋਂ ਪੁੱਛਿਆ ਜਾ ਸਕਦਾ। ਪੰਜਾਬ ਦੇ ਕਾਫੀ ਪੇਪਰਾਂ ਵਿੱਚ ਇਹਦੇ ਬਾਰੇ ਕੁਐਸਚਨਸ ਆਉਂਦੇ ਰਹਿੰਦੇ ਨੇ ਅਤੇ ਕਾਫੀ ਇੰਪੋਰਟੈਂਟ ਹੈ। ਤਾਂ ਆਰਕਿਓਲੋਜੀਕਲ ਡੈਸਟੀਨੇਸ਼ਨਸ ਦੀ ਗੱਲ ਕਰੀਏ, ਵਨ ਆਫ ਦੀ ਮੋਸਟ ਇੰਪੋਰਟੈਂਟ ਇਜ਼ ਸੰਗੋਲ। ਸੰਗੋਲ ਕਿੱਥੇ ਹੈ ਇਹ? ਫਤਿਹਗੜ੍ਹ ਸਾਹਿਬ, ਯਾਦ ਰੱਖਣਾ ਹੈ। ਇਹ ਸੰਗੋਲ ਦੀ ਹੀ ਇੱਕ ਫੋਟੋ ਹੈ। ਇਟ ਹੈਜ਼ ਯੀਲਡਿਡ ਏ ਟ੍ਰੈਜ਼ਰ ਟ੍ਰੋਵ ਆਫ ਆਰਕਿਓਲੋਜੀਕਲ ਫਾਇੰਡਸ ਸਿੰਸ ਐਕਸਕੇਵੇਸ਼ਨਸ ਫਸਟ ਬਿਗਿਨ ਹੇਅਰ। ਤਾਂ ਇੱਥੇ ਬਹੁਤ ਸਾਰਾ ਵੱਡਾ, ਬਹੁਤ ਵੱਡਾ ਖਜ਼ਾਨਾ ਮਿਲਦਾ ਆਪਾਂ ਨੂੰ ਆਰਕਿਓਲੋਜੀਕਲ ਫਾਇੰਡਸ ਦਾ। ਇਹਨੂੰ ਉੱਚਾ ਪਿੰਡ ਵੀ ਕਿਹਾ ਜਾਂਦਾ। ਇਟ ਇਜ਼ ਆਲਸੋ ਨੋਨ ਐਜ਼ ਉੱਚਾ ਪਿੰਡ, ਕਿਉਂਕਿ ਜੋ ਸਾਰਾ ਏਰੀਆ ਉਹ ਇੱਕ ਉੱਚੇ ਏਰੀਆ ਉੱਤੇ ਬਣਿਆ ਹੋਇਆ ਹੈ। ਇਟ ਰੈਸਟ ਔਨ ਏ ਮਾਊਂਟ। ਤਾਂ ਜਿਹੜਾ ਸੰਗੋਲ ਹੈ ਉਹ ਫਤਿਹਗੜ੍ਹ ਸਾਹਿਬ ਵਿੱਚ ਹੈ ਅਤੇ ਉੱਥੇ ਆਪਾਂ ਨੂੰ ਬਹੁਤ ਵੱਡਾ ਖਜ਼ਾਨਾ ਮਿਲਦਾ ਐਂਟੀਕ ਪੀਸਿਸ ਦਾ, ਪੁਰਾਣੇ, ਪੁਰਾਣਾ ਟ੍ਰੈਜ਼ਰ ਟ੍ਰੋਵ ਹੈ ਆਪਣੇ ਪੰਜਾਬ ਦਾ। ਦੈਨ ਉਸੇ ਥਾਂ 'ਤੇ ਸੰਗੋਲ ਦੇ ਵਿੱਚ ਇੱਕ ਆਪਾਂ ਨੇ ਮਿਊਜ਼ੀਅਮ ਵੀ ਬਣਾਇਆ ਹੋਇਆ ਅੱਜ ਦੇ ਟਾਈਮ ਦੇ ਵਿੱਚ। ਜਿਹੜਾ ਇਹ ਮਿਊਜ਼ੀਅਮ ਹੈ ਇਹ 1990 ਦੇ ਵਿੱਚ ਅਸਟੈਬਲਿਸ਼ ਕੀਤਾ ਗਿਆ ਸੀ ਟੂ ਡਿਸਪਲੇ ਦੀ ਮੈਨੀ ਐਂਸ਼ੀਅੰਟ ਟ੍ਰੈਜ਼ਰਸ ਦੈਟ ਵਰ ਡਿਸਕਵਰਡ ਇਨ 1984 ਡਿਊਰਿੰਗ ਐਕਸੀਬਿਸ਼ਨਸ। ਤਾਂ 1984 ਦੇ ਵਿੱਚ ਉਰੇ ਭਾਲ ਸ਼ੁਰੂ ਹੋ ਗਈ ਸੀ ਐਂਟੀਕ ਪੀਸਿਸ ਦੀ, ਆਰਕਿਓਲੋਜੀਕਲ ਚੀਜ਼ਾਂ ਦੀ। ਅਤੇ ਉਹਨਾਂ ਨੂੰ ਕਿੱਥੇ ਰੱਖਿਆ ਗਿਆ? ਫਤਿਹਗੜ੍ਹ ਸਾਹਿਬ ਦੇ ਸੰਗੋਲ ਮਿਊਜ਼ੀਅਮ ਦੇ ਵਿੱਚ। ਇਹ ਇਸ ਕਰਕੇ ਇੰਪੋਰਟੈਂਟ ਹੈ ਕਿਉਂਕਿ ਕਈ ਵਾਰ ਮਿਊਜ਼ੀਅਮ ਜੋ ਹੈ ਆਪਣੇ ਦੇਸ਼ ਦਾ ਕਲਚਰ ਸੰਭਾਲ ਕੇ ਰੱਖਦੇ ਨੇ ਤਾਂ ਉਹ ਇੰਪੋਰਟੈਂਟ ਹੋ ਜਾਂਦੇ ਨੇ, ਤਾਂ ਉਹਨਾਂ ਬਾਰੇ ਕੁਐਸਚਨ ਪੁੱਛਿਆ ਜਾ ਸਕਦਾ। ਅਤੇ ਜਿਹੜਾ ਮਿਊਜ਼ੀਅਮ ਹੈ ਇਹ ਸੰਗੋਲ ਵਿਲੇਜ ਦੇ ਵਿੱਚ ਹੀ ਹੈ ਅਤੇ ਇਹਦੇ ਵਿੱਚ ਵਾਸਟ ਰੇਂਜ ਆਫ ਹੈਰੀਟੇਜ ਆਪਣੀ ਸੰਭਾਲੀ ਹੋਈ ਹੈ, ਲਾਈਕ ਹੜੱਪਨ ਪੋਟਰੀ, ਸਿੰਧ ਘਾਟੀ ਸੱਭਿਅਤਾ 'ਚ ਜਿਹੜੇ ਪੋਟਰੀ ਯੂਜ਼ ਕੀਤੀ ਜਾਂਦੀ ਸੀ ਉਹਨੂੰ ਸੰਭਾਲਿਆ ਹੋਇਆ, ਜਿਹੜੀ ਜੂਲਰੀ ਯੂਜ਼ ਕੀਤੀ ਸੀ ਜਾਂਦੀ ਸੀ ਉਹਨੂੰ ਸੰਭਾਲਿਆ ਹੋਇਆ। ਦੈਨ ਕੁਛ ਆਰਟੀਫੈਕਟਸ ਨੇ ਜਿਹੜੇ ਮੌਰੀਆ ਐਮਪਾਇਰ, ਸ਼ੁੰਗਾ ਐਮਪਾਇਰ ਅਤੇ ਗੁਪਤਾ ਡਾਇਨੈਸਟੀਜ਼ ਦੇ ਵੇਲੇ ਦੇ ਨੇ, ਉਹਨਾਂ ਨੂੰ ਵੀ ਇਸ ਮਿਊਜ਼ੀਅਮ ਦੇ ਵਿੱਚ ਸੰਭਾਲਿਆ ਹੋਇਆ। ਹੁਣ ਗੱਲ ਕਰਦੇ ਹਾਂ ਰੂਪਨਗਰ ਦੀ। ਜਿਹੜਾ ਰੂਪਨਗਰ ਹੈ ਉਹ ਫਸਟ ਆਰਕਿਓਲੋਜੀਕਲ ਸਾਈਟ ਹੈ ਇਨ ਦੀ ਇੰਡੀਪੈਂਡੈਂਟ ਇੰਡੀਆ ਟੂ ਰਿਵੀਲ ਹੜੱਪਨ ਰਿਮੇਨਸ, ਸਿੰਧ ਘਾਟੀ ਸੱਭਿਅਤਾ ਦੀ। ਦੇਖੋ ਜ਼ਿਆਦਾਤਰ ਜੋ ਸਾਈਟਾਂ ਸੀਗੀਆਂ, ਜੋ ਮੇਜਰ ਸਾਈਟਾਂ ਸੀ, ਹੜੱਪਾ ਹੋ ਗਿਆ, ਮੋਹਿੰਜਦਾਰੋ ਹੋ ਗਿਆ, ਇਹ ਸਾਰੀਆਂ ਪਾਕਿਸਤਾਨ 'ਚ ਚਲੀਆਂ ਗਈਆਂ ਜਦੋਂ ਇੰਡੀਆ ਪਾਕਿਸਤਾਨ ਅੱਡ ਅੱਡ ਹੋ ਗਏ। ਤਾਂ ਜਿਹੜੇ ਰੋਪੜ ਸੀ ਰੂਪਨਗਰ, ਜਿਹਦਾ ਜਿਹਦੇ ਆਪਾਂ ਨਾਮ ਨਾਲ ਜਾਣਦੇ ਹਾਂ, ਉਹਦੇ ਵਿੱਚ ਆਪਾਂ ਨੂੰ ਸਭ ਤੋਂ ਪਹਿਲੀ ਸਾਈਟ ਮਿਲੀ ਸੀ ਇੰਡੀਪੈਂਡੈਂਟ ਇੰਡੀਆ 'ਚ, ਜਿੱਥੇ ਹੜੱਪਾ ਦੇ ਰਿਮੇਨਸ ਮਿਲੇ ਸੀ, ਜਿੱਥੇ ਸਿੰਧ ਘਾਟੀ ਸੱਭਿਅਤਾ ਦੀ ਕੁਛ ਨਿਸ਼ਾਨੀਆਂ ਮਿਲੀਆਂ ਸੀ। ਇਹ ਬਹੁਤ ਐਂਸ਼ੀਅੰਟ ਟਾਊਨ ਰਿਹਾ ਇੰਡੀਆ ਦਾ, ਇੰਦਸ ਵੈਲੀ ਸਿਵਿਲਾਈਜੇਸ਼ਨ ਦੇ ਟਾਈਮ 'ਤੇ ਵੀ ਸੀ ਇਹ, ਅਤੇ ਉਸ ਤੋਂ ਬਾਅਦ ਬਹੁਤ ਸਾਰੀ ਸਕਸੈਸਿਵ ਡਾਇਨੈਸਟੀਜ਼ ਹੈ ਜਿਵੇਂ ਗੁਪਤਾਜ ਹੋ ਗਏ ਜਾਂ ਫਿਰ ਮੁਗਲਸ ਇੰਡੀਆ ਦੇ ਵਿੱਚ ਆਏ, ਸਾਰਿਆਂ ਦੇ ਕੁਛ ਨਾ ਕੁਛ ਨਿਸ਼ਾਨ ਮਿਲਦੇ ਨੇ ਰੂਪਨਗਰ ਦੇ ਵਿੱਚ। ਜਿਹੜੀ ਇਹ ਫੋਟੋ ਹੈ ਇਹਦੇ ਵਿੱਚ ਤੁਸੀਂ ਰੂਪਨਗਰ ਦੀ ਹੜੱਪਨ ਸਿਵਿਲਾਈਜੇਸ਼ਨ ਦੇ ਟਾਈਮ ਦੀ ਫੋਟੋ ਦੇਖ ਸਕਦੇ ਹੋ ਕਿ ਇੱਕ ਬਹੁਤ ਹੀ ਵਧੀਆ ਸ਼ਹਿਰ ਬਸਿਆ ਹੋਇਆ ਸੀ ਡਿਊਰਿੰਗ ਦੀ ਸਿੰਧ ਘਾਟੀ ਸੱਭਿਅਤਾ, ਅਰਾਊਂਡ 4-5 ਹਜ਼ਾਰ ਸਾਲ ਪਹਿਲਾਂ। ਤਾਂ ਜਿਵੇਂ ਸੰਗੋਲ ਦੇ ਉੱਤੇ ਇੱਕ ਮਿਊਜ਼ੀਅਮ ਬਣਿਆ ਹੋਇਆ, ਉਵੇਂ ਹੀ ਇੱਕ ਮਿਊਜ਼ੀਅਮ ਬਣਿਆ ਹੋਇਆ ਰੂਪਨਗਰ ਦੇ ਉੱਤੇ। ਇਹ ਬੈਂਕ ਆਫ ਸਤਲੁਜ ਦੇ ਕਿਨਾਰੇ 'ਤੇ ਹੈ, ਸਤਲੁਜ ਦੇ ਕੰਢੇ 'ਤੇ ਕੋਲ ਹੈ। ਇਟ ਇਜ਼ ਅ ਰਿਪੋਜ਼ਿਟਰੀ ਆਫ ਮਾਰਵਲਸ ਐਗਜ਼ੀਬਿਸ਼ਨ ਆਫ ਹੜੱਪਨ ਐਂਟੀਕਸ। ਤਾਂ ਜਿਹੜੀਆਂ ਹੜੱਪਾ ਵੇਲੇ ਦੀਆਂ ਬਹੁਤ ਸਾਰੀਆਂ ਚੀਜ਼ਾਂ ਮਿਲਦੀਆਂ ਨੇ ਉਹ ਇਸ ਮਿਊਜ਼ੀਅਮ ਦੇ ਵਿੱਚ ਰੱਖੀਆਂ ਹੋਈਆਂ ਨੇ, ਇੰਕਲੂਡਿੰਗ ਜੂਲਰੀ, ਗਹਿਣੇ, ਬੀਡਸ, ਮੈਟੈਲਿਕ ਇੰਪਲੀਮੈਂਟਸ, ਲੋਹੇ ਦੀਆਂ ਕੁਛ ਵਸਤੂਆਂ, ਪੋਟਰੀ, ਵੀਲਡ ਟੋਇਜ਼ ਐਂਡ ਸ਼ਾਰਡਸ ਫਰੋਮ ਦੀ ਪੇਂਟਿਡ ਗ੍ਰੇ ਵੇਅਰ ਕਲਚਰ। ਉਹਨੇ ਪੇਂਟਿਡ ਗ੍ਰੇ ਵੇਅਰ ਕਲਚਰ ਮੀਨਸ ਜਦੋਂ ਜਿਹੜੇ ਘੜੇ ਵਗੈਰਾ ਨੂੰ ਪੇਂਟ ਕਰਨਾ ਸ਼ੁਰੂ ਕੀਤਾ ਸੀ ਗ੍ਰੇ ਕਲਰ ਨਾਲ, ਉਹ ਹੜੱਪਾ ਦੇ ਸਿਵਿਲਾਈਜੇਸ਼ਨ ਦੇ ਵਿੱਚ ਕੀਤਾ ਜਾਂਦਾ ਸੀ। ਐਂਡ ਆਲਸੋ ਦੈਟ ਫਲਰਿਸ਼ਡ ਇਨ ਦੀ ਫਸਟ ਮਾਈਲੇਨੀਅਮ ਬੀ ਸੀ। ਫਸਟ ਮਾਈਲੇਨੀਅਮ ਬੀ ਸੀ ਕੀ ਚੀਜ਼ ਹੈ? ਮਾਈਲੇਨੀਅਮ ਦਾ ਮਤਲਬ ਹੁੰਦਾ 1000 ਸਾਲ। ਤਾਂ 0 ਤੋਂ ਲੈ ਕੇ 1000 BC ਜਾਂ ਫਿਰ 1000 ਬਿਫੋਰ ਕੋਮਨ ਈਰਾ ਤੋਂ ਜੋ ਪੀਰੀਅਡ ਸੀਗਾ ਉਹਨੂੰ ਫਸਟ ਮਾਈਲੇਨੀਅਮ BC ਕਿਹਾ ਜਾਂਦਾ। ਉਹਦੇ ਵੀ ਕੁਛ ਇਹਨਾਂ ਨੇ ਬਹੁਤ ਸਾਰੀ ਚੀਜ਼ਾਂ ਸੰਭਾਲ ਕੇ ਰੱਖੀਆਂ ਹੋਈਆਂ ਨੇ ਇਸ ਮਿਊਜ਼ੀਅਮ ਦੇ ਵਿੱਚ, ਆਰਕਿਓਲੋਜੀਕਲ ਮਿਊਜ਼ੀਅਮ ਆਫ ਰੂਪਨਗਰ। ਹੁਣ ਨੈਕਸਟ ਇੰਪੋਰਟੈਂਟ ਕੀ ਹੈ? ਇੱਕ ਆਪਾਂ ਨੂੰ ਹੋਰ ਸਾਈਟ ਮਿਲਦੀ ਹੈ ਢੋਲਬਾਹਾ। ਇਹ ਕਿੱਥੇ? ਹੁਸ਼ਿਆਰਪੁਰ ਵਿੱਚ। ਇੱਕ ਵਨ ਆਫ ਦੀ ਟੋਏ ਹੈ ਜਿਹੜਾ ਉੱਥੇ ਮਿਲਿਆ ਸੀ ਢੋਲਬਾਹਾ ਦੇ ਵਿੱਚ। ਇਟ ਇਜ਼ ਅ ਰਿਚ ਆਰਕਿਓਲੋਜੀਕਲ ਸਾਈਟ ਰਿਪੋਰਟਡਲੀ ਇਨ ਐਗਜ਼ਿਸਟੈਂਸ ਸਿੰਸ ਪ੍ਰੀ ਹਿਸਟੋਰਿਕ ਟਾਈਮਸ।
ਇਟ ਮੀਨਸ ਜਦੋਂ ਸਟੋਨ ਏਜ ਸੀ ਪ੍ਰੀ ਹਿਸਟਰੀ ਮਤਲਬ ਜਦੋਂ ਮੈਟਲ ਵੀ ਯੂਜ਼ ਨਹੀਂ ਕੀਤਾ ਜਾਂਦਾ ਸੀ ਉਸ ਤੋਂ ਵੀ ਪਹਿਲਾਂ ਦੀ ਇਹ ਸਾਈਟ ਹੈ ਇੱਥੇ ਕਾਫੀ ਸਾਰੇ ਆਰਟੀਫੈਕਟਸ ਮਿਲਦੇ ਨੇ ਆਪਾਂ ਨੂੰ ਅਤੇ ਕਿਹਾ ਜਾਂਦਾ ਕਿ ਜਿਹੜੀ ਟੋਲਬਾ ਹੈ ਉਹ ਵਨ ਆਫ ਦੀ ਅਰਲੀ ਇਨਹੈਬੀਟੈਂਟ ਰੀਜਨਸ ਆਫ ਦੀ ਵਰਲਡ ਮਤਲਬ ਪੂਰੀ ਦੁਨੀਆ ਦੇ ਵਿੱਚ ਜਿਹੜੇ ਸਭ ਤੋਂ ਪਹਿਲਾਂ ਥਾਵਾਂ 'ਤੇ ਮਾਡਰਨ ਹਿਊਮਨਸ ਨੇ ਰਹਿਣਾ ਸ਼ੁਰੂ ਕੀਤਾ ਉਹਨਾਂ ਵਿੱਚੋਂ ਇਹ ਸਾਈਟ ਆਉਂਦੀ ਹੈ ਟੋਲਬਾਹਾ। ਤਾਂ ਇੱਥੇ ਗੱਲ ਇਕੱਲੇ ਪੰਜਾਬ ਜਾਂ ਇੰਡੀਆ ਦੀ ਨਹੀਂ ਹੋ ਰਹੀ, ਉਰੇ ਪੂਰੇ ਵਰਲਡ ਦੀ ਗੱਲ ਹੋ ਰਹੀ ਹੈ ਕਿ ਜਦੋਂ ਹਿਊਮਨਸ ਨੇ ਇੱਕ ਸੋਸਾਇਟੀ ਦੀ ਫੋਰਮ ਵਿੱਚ ਰਹਿਣਾ ਸ਼ੁਰੂ ਕੀਤਾ, ਇੱਕ ਸੱਭਿਆ ਇਕੱਠੇ ਮਿਲ ਕੇ ਰਹਿਣਾ ਸ਼ੁਰੂ ਕੀਤਾ, ਉਦੋਂ ਦੀ ਇਹ ਸਭ ਤੋਂ ਪੁਰਾਣੀ ਸਾਈਟਾਂ ਦੇ ਵਿੱਚੋਂ ਇੱਕ ਹੈ ਪੂਰੀ ਦੁਨੀਆ ਦੇ ਵਿੱਚ। ਦੈਨ ਗੱਲ ਕਰਦੇ ਹਾਂ ਆਪਾਂ ਬਾਰਾ ਦੀ, ਇਹ ਵੀ ਰੋਪੜ ਡਿਸਟ੍ਰਿਕਟ ਦੇ ਵਿੱਚ ਹੈ, ਰੂਪਨਗਰ ਡਿਸਟ੍ਰਿਕਟ ਦੇ ਵਿੱਚ ਹੈ, ਅਤੇ ਇਹ 'ਚ ਸਭ ਤੋਂ ਇੰਪੋਰਟੈਂਟ ਚੀਜ਼ ਕੀ ਹੈ ਕਿ ਇਟ ਇਜ਼ ਅ ਪਾਰਟ ਆਫ ਬਾਰਨ ਕਲਚਰ। ਤਾਂ ਇਹਦਾ ਕਲਚਰ ਹੀ ਬਿਲਕੁਲ ਡਿਫਰੈਂਟ ਹੈ, ਬਾਰਨ ਕਲਚਰ ਇਹ ਪ੍ਰੀ ਹਰੱਪਨ ਸਾਈਟ ਹੈ, ਯਾਨੀ ਸਿੰਧ ਘਾਟੀ ਸੱਭਿਅਤਾ ਤੋਂ ਪਹਿਲਾਂ ਵੀ ਉਰੇ ਲੋਕ ਰਹਿੰਦੇ ਸੀ ਅਤੇ ਉਹਨਾਂ ਨੂੰ ਕਿਹਾ ਜਾਂਦਾ ਸੀ ਉਹ ਕਿਹੜਾ ਕਲਚਰ ਫੋਲੋ ਕਰਦੇ ਹੈ, ਬਾਰਨ ਕਲਚਰ। ਇਟ ਇਜ਼ ਅ ਸਾਈਟ ਆਫ ਸਿਗਨੀਫਿਕੈਂਟ ਆਰਕਿਓਲੋਜੀਕਲ ਐਕਸਕੇਵੇਸ਼ਨਸ ਕਨੈਕਟਡ ਵਿਦ ਦੀ ਇੰਦਸ ਵੈਲੀ ਸਿਵਲਾਈਜੇਸ਼ਨ, ਅਤੇ ਇਹਨੂੰ ਬਾਰਨ ਕਲਚਰ ਕਿਹਾ ਜਾਂਦਾ ਹੈ। ਅਤੇ ਇਹਦੇ ਵਿੱਚ ਹੜੱਪਾ ਤੋਂ ਪਹਿਲਾਂ ਦੀ ਵੀ ਕੁਛ ਤੱਤ ਮਿਲਦੇ ਨੇ, ਕੁਛ ਸਿਵਲਾਈਜੇਸ਼ਨ ਦੇ ਪ੍ਰਮਾਣ ਮਿਲਦੇ ਨੇ। ਇਹ ਫੋਟੋ ਹੈ ਬਾਰਨ ਦੀ ਜਿੱਥੇ ਉੱਤੇ ਐਕਸੀਬਿਸ਼ਨ ਚੱਲ ਰਹੀ ਹੈ। ਦੈਨ ਨੈਕਸਟ ਇਜ਼ ਕੋਟਲਾ ਨਿਹੰਗ ਖਾਨ, ਇਹ ਵੀ ਰੋਪੜ ਡਿਸਟ੍ਰਿਕਟ ਦਾ ਪਾਰਟ ਹੈ ਜਾਂ ਫਿਰ ਰੂਪਨਗਰ ਕਹਿੰਦੇ ਨੇ। ਇਹਦੇ ਵਿੱਚ ਇੱਕ ਤਾਂ ਆਪਾਂ ਨੂੰ ਇੰਦਸ ਵੈਲੀ ਸਿਵਲਾਈਜੇਸ਼ਨ ਦੇ ਟਾਈਮ ਦੀਆਂ ਚੀਜ਼ਾਂ ਮਿਲਦੀਆਂ ਨੇ, ਅਤੇ ਦੂਜਾ ਇਹਦੇ ਵਿੱਚ ਲੇਟੈਸਟ ਜੋ ਆਪਣੇ ਮੁਗਲ ਰੂਲਰ ਸੀ ਉਹਨਾਂ ਦੀਆਂ ਵੀ ਕਾਫੀ ਸਾਰੀਆਂ ਚੀਜ਼ਾਂ ਉਰੇ ਮਿਲਦੀਆਂ ਨੇ। ਅਤੇ ਇਟ ਇਜ਼ ਅ ਮੇਜਰ ਆਰਕਿਓਲੋਜੀਕਲ ਸਾਈਟ, ਇਹਦੇ ਵਿੱਚ ਇੱਕ ਫਰਨੇਸ ਮਿਲੀ ਹੈ ਜਿਹੜੀ ਬਰੋਂਜ ਏਜ ਦੀ ਹੈ। ਫਰਨੇਸ ਮਤਲਬ ਭੱਠੀ, ਮਤਲਬ ਉਸ ਟਾਈਮ ਵੀ ਉਹ ਕਾਫੀ ਵਧੀਆ ਤਰੀਕੇ ਨਾਲ ਮੈਟਲਸ ਦੇ ਉੱਤੇ ਕੰਮ ਕਰ ਰਹੇ ਸੀ, ਅਤੇ ਇਹ ਸਾਈਟ ਦੇ ਉੱਤੇ ਕਾਫੀ ਡਿਵੈਲਪਡ ਚੀਜ਼ਾਂ ਮਿਲੀਆਂ ਨੇ ਬਰੋਂਜ ਏਜ ਦੀਆਂ। ਹੁਣ ਗੱਲ ਕਰਦੇ ਹਾਂ ਕੁਛ ਅਦਰ ਆਰਕਿਓਲੋਜੀਕਲ ਡੈਸਟੀਨੇਸ਼ਨਸ ਆਫ ਪੰਜਾਬ, ਕਿ ਹੋਰ ਕਿਹੜੀਆਂ ਕਿਹੜੀਆਂ ਥਾਵਾਂ 'ਤੇ ਕੁਛ ਮਿਲਿਆ। ਵਨ ਇਜ਼ ਢੇਰ ਮਾਜਰਾ ਐਟ ਰੂਪਨਗਰ, ਇਹ ਵੀ ਇੰਦਸ ਵੈਲੀ ਸਿਵਲਾਈਜੇਸ਼ਨ ਦੇ ਟਾਈਮ ਦੀ ਹੈ। ਦੈਨ ਦੇਅਰ ਇਜ਼ ਰੋਹੜਾ ਐਂਡ ਇਨ ਦੀ ਤਹਿਸੀਲ ਅਹਿਮਦਗੜ੍ਹ ਆਫ ਸੰਗਰੂਰ ਡਿਸਟ੍ਰਿਕਟ, ਇਹ ਵੀ ਇੰਦਸ ਵੈਲੀ ਸਿਵਲਾਈਜੇਸ਼ਨ ਦੀ ਸਾਈਟ ਹੈ। ਇੱਥੇ ਐਕਸੀਬਿਸ਼ਨ ਚੱਲ ਰਹੀ ਹੈ, ਕੁਛ ਟੁੱਟੀਆਂ ਫੁੱਟੀਆਂ ਚੀਜ਼ਾਂ ਮਿਲੀਆਂ ਨੇ, ਕੁਛ ਹਜੇ ਤੱਕ ਕੁਛ ਪ੍ਰਤੱਖ ਪ੍ਰਮਾਣ ਨਹੀਂ ਮਿਲੇ ਕਿ ਇਹ ਇੱਕ ਪ੍ਰੋਪਰ ਸਾਈਟ ਹੈ। ਇਹਦੇ ਵਿੱਚੋਂ ਹਲੇ ਵੀ ਸਰਚ ਚੱਲ ਰਹੀ ਹੈ। ਦੈਨ ਵਨ ਅਨਦਰ ਇੰਪੋਰਟੈਂਟ ਇਜ਼ ਸੁਨੇਤ ਲੁਧਿਆਣਾ, ਤਾਂ ਇਹ ਮਹਾਜਨਪਦ ਪੀਰੀਅਡ ਦੀ ਸਾਈਟ ਹੈ। ਇੱਥੇ ਕਿਹਾ ਜਾਂਦਾ ਕਿ ਸਿਕੰਦਰ ਵੀ ਇੱਥੇ ਆਇਆ ਸੀ। ਸੁਨੇਤ ਜਿਹੜੀ ਲੁਧਿਆਣਾ ਦੇ ਵਿੱਚ ਹੈ, ਇੱਥੇ ਇਹ ਮਹਾਜਨਪਦ ਪੀਰੀਅਡ ਯਾਨੀ ਕਿ ਅਰਾਊਂਡ 400 BC ਦੇ ਟਾਈਮ ਦੀ ਸਾਈਟ ਹੈ, ਮਤਲਬ 400 BC ਕੋਮਨ ਏਰਾ ਦੇ ਵਿੱਚ ਇਹ ਵਧੀਆ ਵੱਡਾ ਸ਼ਹਿਰ ਸੀ। ਅਤੇ ਇੱਥੇ ਕਿਹਾ ਜਾਂਦਾ ਕਿ ਜੋ ਸਿਕੰਦਰ ਸੀ ਜਦੋਂ ਪੰਜਾਬ ਵਿੱਚ ਆਇਆ ਸੀ ਤਾਂ ਉਹਨੇ ਇਹ ਸ਼ਹਿਰ ਨੂੰ ਵਿਜ਼ਿਟ ਕੀਤਾ ਸੀ। ਇਹ ਇਟ ਇਜ਼ ਵਨ ਆਫ ਦੀ ਕੋਇਨ ਵਿਚ ਇਜ਼ ਫਾਊਂਡ ਐਟ ਸੁਨੇਤ। ਤਾਂ ਇੱਕ ਹੋਰ ਗੱਲ ਹੈ, ਇਹ ਸੁਨੇਤ ਸਾਈਟ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਕਿਸੇ ਚੀਜ਼ ਨਾਲ ਲਿੰਕ ਕਰੀ ਸੀ, ਉਹਦੇ ਬਾਰੇ ਮੈਨੂੰ ਤੁਸੀਂ ਕਮੈਂਟ ਵਿੱਚ ਦੱਸਿਓ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਇਸ ਸਾਈਟ ਨੂੰ ਕਿਹਦੇ ਨਾਲ ਲਿੰਕ ਕਰਿਆ ਸੀ। ਅਤੇ ਇੱਥੇ ਆਪਣਾ ਲੈਕਚਰ ਖਤਮ ਹੁੰਦਾ ਔਨ ਦੀ ਐਂਸ਼ੀਅੰਟ ਹਿਸਟਰੀ ਆਫ ਪੰਜਾਬ। ਧੰਨਵਾਦ ਦੋਸਤੋ, ਇਸ ਲੈਕਚਰ ਦੀ PDF ਤੁਸੀਂ ਸਾਡੇ ਟੈਲੀਗ੍ਰਾਮ ਸਾਈਟ ਤੋਂ ਜਾ ਕੇ ਲੈ ਸਕਦੇ ਹੋ। ਧੰਨਵਾਦ ਦੋਸਤੋ, ਅਗਲੇ ਲੈਕਚਰ ਵਿੱਚ ਮਿਲਦੇ ਹਾਂ, ਮੈਡੀਵਲ ਹਿਸਟਰੀ ਆਫ ਪੰਜਾਬ ਬਾਰੇ ਡਿਸਕਸ ਕਰਾਂਗੇ।